ਐਤਕੀ ਕੋਠੀ ਪਾਉਣੀ ਨੀ ਕਣਕ ਦੇ ਪਹਿਲਾਂ ਹੀ ਲੈ ਕੇ ਖਾ ਗਏ ਨੀ ਅੱਧੇ ਝੋਨੇ ਦੇ ਹੀ ਆ ਗਏ ਸੁਣ ਲਾ ਹੁਣ ਗੱਲ ਕੋਠੀ ਨੂੰ ਪਈ ਜਾਂਦੀ ਦਿਮਾਗ ਖਰਾਬ ਕੀਤਾ ਜੀ ਨੀ ਕਣਕ ਦੇ ਪਹਿਲਾਂ ਹੀ ਲੈ ਕੇ ਖਾ ਗਏ ਨੀ ਅੱਧੇ ਝੋਨੇ ਦੇ ਵੀ ਆ ਗਏ ਸਾਹਮਣ ਬੈਂਕ ਵਾਲੇ ਵੀ ਦੇਖ ਕੇ ਜੋ ਕਰਜ਼ਾ ਲਿਆ ਅਦਾਰਾ ਨਹੀਂ ਦੋ ਕੋਠਿਆਂ ਵਿੱਚ ਕੋਠੇ ਬਾਰਡਰ ਤੇ ਦੋ ਕੋਠਿਆਂ ਵਿੱਚ ਨੱਪ ਘੁੱਟ ਕੇ ਕਰੀ ਗੁਜ਼ਾਰਾ ਨੀ ਦੋ ਕੋਠਿਆਂ ਵਿੱਚ ਨੱਪ ਘੁੱਟ ਕੇ ਕਰੀ ਗੁਜ਼ਾਰਾ ਨੀ ਦੋ ਕੋਠਿਆਂ ਵਿੱਚ ਨੱਪ ਘੁੱਟ ਕੇ ਕਰੀ ਗੁਜ਼ਾਰਾ ਨੀ ਤੈਨੂੰ ਘਰ ਦੇ ਬੋਰ ਦਾ ਪੈ ਗਿਆ ਨੀ ਬੋਰ ਤਾਂ ਖੇਤਾਂ ਵਾਲਾ ਪੈ ਗਿਆ ਨੀ ਤੈਨੂੰ ਘਰ ਦੇ ਬੋਰ ਦਾ ਪੈ ਗਿਆ ਨੀ ਬੋਰ ਤਾਂ ਖੇਤਾਂ ਵਾਲਾ ਪੈ ਗਿਆ ਸਾਡੇ ਚਾਚਾ ਜੀ ਲੱਖਾ ਸਿੰਘ ਜੀ ਪੰਡੋਰੀ ਤੋਂ ਬਹੁਤ ਸਨਮਾਨ ਪਿਛਲੇ ਖਾਦ ਦੇ ਪੈਸੇ ਦੇ ਦਿਓ ਗੱਲ ਸੁਸਾਇਟੀ ਵਾਲਾ ਕਹਿ ਗਿਆ ਨੀ ਸੌਦੇ ਭੱਤੇ ਵਾਲਾ ਵੀ ਪਈ ਜਾਂਦਾ ਕਾਲਾ ਇਹ ਸੌਦੇ ਭੱਤੇ ਵਾਲਾ ਵੀ ਪਈ ਜਾਂਦਾ ਕਾਲਾ ਇਹ ਆ ਜਿਹੜੇ ਕੱਪੜੇ ਪਾਉਣੀ ਹੈ ਨਾ ਨੀ ਕੱਪੜੇ ਵਾਲੇ ਦਾ ਵਿਗੇੜਾ ਕੱਪੜੇ ਵਾਲੇ ਦਾ ਵਿਗੇੜਾ ਵਚਨ ਮਾਰਾ ਕੱਪੜੇ ਵਾਲੇ ਦਾ ਵਿਗੇੜਾ ਵਚਨ ਮਾਰਾ ਏ ਤਾਲੀ ਜਾਵੇ ਬੈਠੋ
ਗੇਟ ਦੇ ਕੋਲੇ ਮਾਨਾ ਇੰਗਲਿਸ਼ ਸੀਟ ਲਵਾਉਣੀ ਆ ਦੇ ਮੇਰਾ ਕੀ ਦੇ ਮੇਰਾ ਕੀ ਸੁੱਖ ਤਾਂ ਤੇਰੀ ਮਾਂ ਨੂੰ ਹੋਣੀ ਆਵੇ ਮਾਂ ਦੇ ਬਾਨਾ ਹੀ ਆ ਸੁੱਖ ਦੇ ਆਵ ਲੱਭਦੀ ਆ ਮਾਂ ਨੂੰ ਤੇ ਉਦਾਂ ਹੀ ਅੱਟ ਕਰ ਦੇਣਾ ਨਾ ਨੀ ਖਾਲੀ ਬੜੂਆ ਬਾਬਾ ਕਰਦਾ ਨੀ ਇਹਨੂੰ ਖੋਲਣ ਤੋਂ ਦਿਲ ਡਰਦਾ ਤੈਨੂੰ ਕਿੱਥੋਂ ਲਵਾਦਾ ਸੀਟਾਂ ਨੀ ਇੱਥੇ ਲੂਣ ਤੇਲ ਦਾ ਹੀ ਸੜਦਾ ਨਾਲ ਮਾਣ ਦੇ ਪਿੰਡ ਤੈਨੂੰ ਆ ਚੜਨਾ ਹੀ ਪੈਣਾ ਏ ਹਾਂਜੀ ਅਮਰਜੀਤ ਭਾਜੀ ਹਾਏ ਗੁੱਸੇ ਰਹਿ ਜਾ ਭਾਜੀ ਰਹਿਦਾ ਟਰਨਾ ਹੀ ਪੈਣਾ ਏ ਗੁੱਸੇ ਰਹਿ ਜਾ ਰਾਜ ਮੈਂਡਾ ਕਰਨਾ ਹੀ ਪੈਣਾ ਏ ਗੁੱਸੇ ਰਹਿ ਜਾ ਰਾਜ ਮੈਂਡਾ ਕਰਨਾ ਹੀ ਪੈਣਾ ਏ ਗੁੱਸੇ ਰਹਿ ਜਾ ਰਾਜ ਮੈਂਡਾ ਕਰਨਾ ਹੀ ਪੈਣਾ ਏ ਗੁੱਸੇ ਰਹਿ ਜਾ ਰਾਜ ਮੈਂਡਾ ਕਰਨਾ ਹੀ ਪੈਣਾ ਏ ਲਓ ਜੀ ਬੂਟੇ ਸ਼ਾਹ ਦੇ ਮੇਲੇ ਦੀ ਸਾਡੀ ਹਾਜ਼ਰੀ ਮਨਜ਼ੂਰ ਕਰੋ ਇੱਕ ਵਾਰੀ ਤਾੜੀ ਲੈ ਦੇ ਖੁੱਲ ਕੇ ਥੈਂਕ ਯੂ ਮਿਹਰਬਾਨੀ ਹਾਂਜੀ ਬੋਲੋ ਸਾਹਿਬ ਕਿਆ ਬਾਤ ਹੈ ਜੀ ਬਹੁਤ ਹੀ ਵਧੀਆ ਤਰੀਕੇ ਨਾਲ ਮੇਰਾ ਭਨੇਵਾ ਜਤਿੰਦਰ ਜੋ ਕਿ ਜਰਮਨ ਦੇ ਵਿੱਚ ਰਹਿੰਦੇ ਆ ਉਹਨਾਂ ਵੱਲੋਂ 1000 ਰੁਪਈਆ ਮਾਨ ਜਰਮਨ ਤੋਂ ਜਤਿੰਦਰ ਰੰਧਾਵਾ ਇੱਕ ਵਾਰੀ ਤਾੜੀ ਲਾ ਦੇ ਉਹਨਾਂ ਨਾਂ ਤੇ ਖੁੱਲ ਕੇ ਥੈਂਕ ਯੂ ਹਾਂਜੀ ਬੋਲੋ ਸਾਹਿਬ ਹੁਣ ਕੱਢ ਦਿਓ ਤੁਸੀਂ ਬਾਟ ਕੱਢੀ ਜਾਂਦੇ ਮੈਂ ਸੁਣਨ ਬੜਾ ਦਿੱਕਤ ਆ ਬੱਲੀ ਕਹਿੰਦਾ ਆਟਾ 22 ਰੁਪਈਏ ਹੋ ਗਿਆ ਮੈਂ ਕਿਹਾ ਇਸ ਵੇਲੇ ਕਿੱਥੇ ਪਤਾ ਲੱਗਦਾ ਤੈਨੂੰ 22 ਰੁਪਈਏ ਹੋ ਗਿਆ ਕਿ ਨਹੀਂ ਘੱਟ ਹੀ ਪਤਾ ਲੱਗ ਆਓ ਜੀ ਮੈਂ ਕਿਹਾ ਕਿ ਵੈਸੇ ਨਹੀਂ ਆਪਾਂ ਰੋਟੀ ਖਾਂਦੇ ਦੋਵੇਂ ਭਰਾ 22 ਰੁਪਈਏ ਵਾਲਾ ਆਟੇ ਦਾ ਕਿੱਥੇ ਪਤਾ ਲੱਗਦਾ ਤਾੜੀ ਮਾਰ ਦਿਓ ਜੀ ਬੱਲੀਵਾਨ ਦੇ ਨਾਂ ਤੋਂ ਮੇਰੇ ਕੁਝ ਗੀਤ ਫਿਰ ਭੁੱਟੂ ਸ਼ਾਹ ਦੀ ਹਾਜ਼ਰੀ ਫਿਰ ਮੇਰੀ ਹਾਜ਼ਰੀ ਤੋਂ ਉਸ ਤੋਂ ਬਾਅਦ ਤੁਹਾਡੇ ਨਾਲ ਸਤ ਬੱਲੀਵਾਨ ਸਾਹਿਬ ਇੱਕ ਅੱਧਾ ਗੀਤ ਹੋਰ ਸੁਣਾਂਗੇ ਜੀ ਬਹੁਤ ਵਧੀਆ ਉਹਨਾਂ ਦੀ ਆਵਾਜ਼ ਤੁਹਾਡੇ ਨਾਲ ਵਧੀਆ ਹੋਏਗੀ ਬਹੁਤ ਵਧੀਆ ਤਾੜੀ ਮਾਰ ਦਿਓ ਜੀ ਲੜਕੀ ਦੀ ਆਵਾਜ਼ ਬਹੁਤ ਵਧੀਆ